संजीव कपूर जी ने जिहड़े साडे एरिया दे बहुत वड्डे शेफ ने ओह वी अज इस फंक्शन च आए ने। सो मैं समझदा इन्हां ने बड़ा वड्डा एक उपराला कीता है पंजाब दी जिहड़ी फूड इंडस्ट्री आ ਉਹ ਸਾਰੀ ਇੰਡਸਟਰੀ ਨੂੰ ਇਹਨਾਂ ਇਕੱਠਿਆ ਕੀਤਾ। ਸੋ ਮੈਂ ਸਮਝਣਾ ਬੜਾ ਵੱਡਾ ਉਪਰਾਲਾ ਜਿਹੜਾ ਹੈ ਡਾਕਟਰ ਸਾਜਨ ਜੀ ਸਾਡੇ ਐੱਮ ਐੱਲ ਏ ਜੇ ਪੀ ਸਿੰਘ ਜੀ ਇਹਨਾਂ ਨੇ ਕੀਤਾ। ਸੋ ਪੰਜਾਬ 'ਚ ਹੋਰ ਜਿਹੜੀ ਆ ਇਹ ਜਿਹੜੀ ਸਾਡੀ ਫੂਡ ਇੰਡਸਟਰੀ ਆ ਇਹਨੂੰ ਹੋਰ ਪ੍ਰਫੁੱਲਿਤ ਕਰਨ ਦਾ ਮੈਂ ਸਮਝਣਾ ਜੋ ਲੋੜ ਆ। ਸੋ ਜੇ ਅਸੀਂ ਇਹੋ ਜਿਹੇ ਫੰਕਸ਼ਨ ਕਰਾਂਗੇ ਤਾਂ ਮੈਂ ਸਮਝਣਾ ਇਹਨਾਂ ਨੂੰ ਜਿਹੜੇ ਸਾਡੇ ਜਿਹਨਾਂ ਅੱਜ ਮਾਨ ਸ਼ਖਸੀਅਤਾਂ ਨੂੰ ਅਸੀਂ ਸਨਮਾਨਿਤ ਕੀਤਾ ਜਿਹੜੇ ਫੂਡ ਇੰਡਸਟਰੀ ਦੇ ਓਨਰ ਨੇ ਉਹਨਾਂ ਨੂੰ ਅਸੀਂ ਅੱਜ ਓਨਰ ਕੀਤਾ। ਸੋ ਹੋਰ ਜਿਹੜੀ ਆ ਸਾਡੇ ਪੰਜਾਬ ਦੀ ਇੰਡਸਟਰੀ ਜਿਹੜੀ ਆ ਉਹ ਅੱਗੇ ਆਏਗੀ। ਸੋ ਇਹ ਜਿਹੜਾ ਫੰਕਸ਼ਨ ਆ ਜਿਹਨਾਂ ਰੱਖਿਆ ਮੈਂ ਸਮਝਣਾ ਬਹੁਤ ਹੀ ਚੰਗਾ ਕੰਮ ਇਹਨਾਂ ਪੰਜਾਬ ਨੇ ਕੀਤਾ। ਸੋ ਸਾਡੀ ਪੰਜਾਬ ਦੀ ਫੂਡ ਇੰਡਸਟਰੀ ਹੋਰ ਗਰੋਥ ਕਰੇਗੀ। ਸੋ ਇਹ ਮੈਨੂੰ ਪੂਰੀ ਆਸ ਹੈ। ਇੱਕ ਕ੍ਰਿਟੀਕਲ ਵੱਡੀ ਹੈਡਲਿੰਗ ਹੋਈ ਆ ਮਜੀਠੀਆ ਤੇ ਪਰਚਾ ਦਰਦ ਹੋਇਆ ਅੱਜ ਕਹਿ ਰਹੇ ਨੇ ਕ੍ਰਿਟੀਕਲ ਵੈਂਡੇਟਾ ਹੈਗਾ ਉਸ ਤੇ ਤੁਸੀਂ ਕੀ ਨਹੀਂ ਕੋਈ ਇਹੋ ਜੀ ਗੱਲ ਨਹੀਂ। ਸੋ ਕਾਨੂੰਨ ਆਪਣਾ ਕੰਮ ਕਰਦਾ ਸਰਕਾਰਾਂ ਆਪਣਾ ਕੰਮ ਕਰਦੀਆਂ ਮੈਂ ਅੱਗੇ ਵੀ ਆਖਿਆ ਜੋ ਵੀ ਕੁਝ ਹੋਇਆ ਕਾਨੂੰਨ ਦੇ ਮੁਤਾਬਕ ਹੋਇਆ। ਸੋ ਮੈਂ ਇਹਦੇ 'ਚ ਜ਼ਿਆਦਾ ਕੁਛ ਨਹੀਂ ਕਹਿਣਾ ਚਾਹੁੰਦਾ ਕਿਉਂਕਿ ਕਾਨੂੰਨ ਦੇ ਮੁਤਾਬਕ ਜਿਹੜਾ ਸਾਰਾ ਆਮ ਆਦਮੀ ਪਾਰਟੀ ਵੀ ਕਹਿ ਰਹੀ ਹੈ ਕਿ ਅਸੀਂ ਪਹਿਲੇ ਕਹਿ ਰਹੇ ਸੀ ਕਿ ਮਿਲੀ ਭੁਗਤ ਹੋਈ ਆ ਸਰਕਾਰ ਦੇ ਵਿੱਚ ਤੇ ਨਹੀਂ ਕੋਈ ਇਹੋ ਜੀ ਗੱਲ ਨਹੀਂ। ਸਾਰਾ ਕੁਝ ਜਿਹੜਾ ਕੋਰਟ 'ਚ ਕੇਸ ਚੱਲਦਾ ਹੋਵੇ ਉਹ ਫਿਰ ਕੋਰਟ ਦੀ ਡਿਸੀਜਨ ਤੋਂ ਪਹਿਲਾਂ ਕੁਝ ਕੀਤਾ ਨਹੀਂ ਜਾ ਸਕਦਾ। ਸੋ ਜੋ ਸਰਕਾਰ ਨੇ ਕੀਤਾ ਕਾਨੂੰਨ ਦੇ ਮੁਤਾਬਕ। ਵਿਕਰਮ ਮਜੀਠੀਆ ਤੇ ਹੋਈ ਐਫ ਆਈ ਆਰ ਤੇ ਜੋ ਪੰਜਾਬ ਦੇ ਸਿੱਖਿਆ ਮੰਤਰੀ ਪ੍ਰਗਟ ਸਿੰਘ ਨੇ ਵੀ ਆਪਣੀ ਪ੍ਰਤੀਕਿਰਿਆ ਦਿੱਤੀ ਇਸ ਮੌਕੇ ਕੀ ਕੁਝ ਪ੍ਰਗਟ ਸਿੰਘ ਦੇ ਵੱਲੋਂ ਕਿਹਾ ਗਿਆ ਤੁਹਾਨੂੰ ਸੁਣਾ ਦਿੰਦੇ ਹਾਂ। ਕੋਈ ਉਹਦੇ ਵਿੱਚ ਪੂਰੀ ਜਾਣਕਾਰੀ ਨਹੀਂ ਹੈਗੀ ਲੇਕਿਨ ਲਾਅ ਨੇ ਆਪਣਾ ਕੰਮ ਕਰਨਾ ਹੈਗਾ। ਮੈਨੂੰ ਲੱਗਦਾ ਕਿ ਲਾਅ ਨੂੰ ਆਪਣਾ ਕੰਮ ਕਰਨਾ ਚਾਹੀਦਾ ਜੋ ਵੀ ਜੇ ਕੋਈ ਗੱਲ ਜਿਹੜੀ ਜਾਇਜ਼ ਹੈਗੀ ਉਹ ਹੋਣੀ ਚਾਹੀਦੀ ਹੈ। ਪਰ ਅਕਾਲੀ ਦਲ ਇਹ ਕਹਿ ਰਿਹਾ ਕਿ ਮੇਰੇ ਖਿਲਾਫ ਸਿਰਫ ਸਾਜ਼ਿਸ਼ ਰਚੀ ਗਈ ਉਸਦੇ ਤਹਿਤ ਪਰਚਾ ਦਰਜ ਕੀਤਾ ਗਿਆ ਕੋਈ ਸਬੂਤਾਂ ਦੇ ਨਹੀਂ। ਚਲੋ ਕਹਿਣ ਦੀ ਗੱਲ ਅਲੱਗ ਹੈਗੀ ਆ ਬਟ ਇਹਦੇ 'ਤੇ ਬੇਸਿਕਲੀ ਦੇਖੋ ਬਾਕੀ ਤਾਂ ਹੋਮ ਮਿਨਿਸਟਰ ਸਾਹਿਬ ਨੂੰ ਪਤਾ ਹੋਊਗਾ ਇਹਦੇ ਬਾਰੇ ਕਿਉਂਕਿ ਅਲਟੀਮੇਟਲੀ ਡਿਪਾਰਟਮੈਂਟ ਉਹਨਾਂ ਦਾ ਹੈਗਾ। ਪਰ ਮੈਨੂੰ ਲੱਗਦਾ ਕਿ ਲਾਅ ਨੂੰ ਆਪਣਾ ਜਿਹੜਾ ਰੂਟ ਲੈਣਾ ਚਾਹੀਦਾ ਜੇ ਕੋਈ ਕਿੱਡੇ ਵੱਡੇ ਤੋਂ ਵੱਡਾ ਵੀ ਬੰਦਾ ਹੋਵੇ ਉਹਨੂੰ ਬੇਸਿਕਲੀ ਜੇ ਉਹ ਕਿਤੇ ਕਿਸੇ ਚੀਜ਼ ਦਾ ਕਲਪਰੇਟ ਹੈਗਾ ਤਾਂ ਉਹਨੂੰ ਸਜ਼ਾ ਮਿਲਣੀ ਚਾਹੀਦੀ ਆ ਜੇ ਨਹੀਂ ਹੈਗਾ ਤਾਂ ਫਿਰ ਉਹਨੂੰ ਨਹੀਂ ਮਿਲਣੀ ਚਾਹੀਦੀ। ਜਿਸ ਤਰੀਕੇ ਦੀਆਂ ਖਬਰਾਂ ਆਈਆਂ ਕਿ 3 ਵਾਰੀ ਡੀ ਜੀ ਵੀ ਬਦਲਤੇ ਜਾਂਦੇ ਨੇ ਇਸ਼ਾਰਾ ਵਿਰੋਧੀ ਵੀ ਇਹੀ ਕਹਿ ਰਹੇ ਨੇ ਕਿ ਮਕਸਦ ਇਹੀ ਸੀ। ਨਹੀਂ ਚਲੋ ਇਹ ਤਾਂ ਕੋਈ ਗੱਲ ਨਹੀਂ ਹੈ ਇਹ ਤਾਂ ਸਰਕਾਰ ਦਾ ਪ੍ਰੈਰੋਗੇਟਿਵ ਹੈਗਾ ਡੀ ਜੀ ਨੂੰ ਬਦਲਣਾ ਤਾਂ ਇਹ